पानी दे रोले करके खून दे प्यासे होए भरा, शरेआम चलियां गोलियां। सके भरावां च हुई खूनी चढ़प, मौके ते फैली सनसनी। पंजाब दे विच अक्सर ही असी परिवारां दे विच खेतां दे पानी नूं लैके होए हुंदे झगड़े असी देखे हुंदे आ। इह देखिया जांदा है कि इह झगड़े आपस दे विच जिहड़ा है बहस वसैया वध के खूनी झड़पां दे विच बदल जांदे ने। ताज़ा मामला जिहड़ा है लुधियाना दे पिंड झुक्की तों सामने आया है, जिथे कि दो भरावां दे विच इक खूनी झड़प हुई है सिर्फ खेतां दे इक पानी नूं लगाउण नूं करके, जिस दे करके इक बहस वसैया इस हद तक वध हो जांदा है कि आपस दे विच जिहड़ियां ने गोलियां तक चलदियां ने। गोलियां हथियारां दे नाल इक दूजे परिवारां दे उत्ते वार किते जांदे ने, जिस तों बाद कई नौजवान जख्मी हो जांदे ने ते कईआं नूं हस्पताल दे विच इस वेले इलाज दे लई लिजाया गया। दस दईए कि एतवार रात दा इह मामला दस्सिया जांदा पिंड चुक्की दे विच दो भरा जिहड़े कि चाचे ताए दे भरा दस्से जांदे ने, उहनां दे विच खेतां दे विच पाणी लाउण नूं लै के आपस दे विच बहस हुंदी है। इक पक्ष जिहड़ा है सामणे आउंदा, इक परिवार जिहड़ा सामणे आउंदा है, उस दे मुताबिक निर्मल सिंघ वजों इस बंदे दी पहचान हुई है। उसका कहना कि वह अपने खेतां दे विच रात नूं गया सी, जिस दे बाद कि दूसरा उसका चाचे दा मुंडा जिहड़ा दस्सिया जांदा वह खेतां दे विच पाणी लगा रहा सी, पर जदों उसने उसनूं इस पिंड दे विच आउंदे होए देखिया तां उसने जाण बुझ के अपना जिहड़ा खेतां दा पाणी है वह मेरे खेतों के वाल कर दिता, जिस तों बाद उन्हां दे विच आपस दे विच बहस हो जाती है। तो जिहड़ा दूसरा उसके चाचे का मुंडा है वह शरेआम गोलियां चलाना शुरू कर दिंदा है। पर इस सारे मामले तो बाद जो दूसरे पक्ष का बयान सुनिया गया तो उन्होंने कहना सीगा कि वह अपने खेतों के बड़े आराम के नाल पानी लगा रहे सन, पर बाद दे विच जदों निर्मल सिंह अपने पोत्या दे नाल उत्थे आउंदा तां उसदे वल्लों जाणबुझ के पानी नूं रोक दिता जांदा है, जिस तों बाद उत्थे बंदे बुलाए जांदे ने, आपस दे विच दोहां दी बहस हो जांदी है तां गोलियां चल जांदियां ने। पर इस सारे मामले दे विच जिहड़ा है खूनी झड़प देखण नूं मिली आ, आपस दे विच सके चाचे ताए दे भरा जिहड़े ने गोलियां तक एक दूसरे नूं मारियां गईआं ने, जिस दे बाद इक करणवीर दस्सिया जांदा है उसनूं गोली लगी आ, और नाल ही पंज तों वध लोक जिहड़े ने उह जख्मी दस्से जांदे ने। इस वेले उहनां नूं हस्पताल दे विच दाखल करवाया गया। पुलिस दे वल्लों दोवां पक्षां दे दोवां परिवारां दे जिहड़े ने बयान दर्ज करवा ले गए ने। फिलहाल जिहड़ा है मामला पुलिस दी जांच दे विच आ चुक्या। पुलिस दे वल्लों इह जाणन दी कोशिश कीती जा रही है कि आखिरकार जिहड़ा है किस कारण दे करके आपस दे विच गोलियां चलदियां ने, क्योंकि दोवें परिवारां दे बयान जिहड़े ने उह वख-वख नज़र आने ने। इस तों इलावा जिहड़ा है शरेआम गोलियां चलाईआं जांदियां ने, शरेआम हथियार चलाए जांदे ने, इस ते वी पुलिस दे वल्लों एक्शन लिया जा रहा है ते इस तत्थ नूं देखण दी कोशिश कीती जा रही है कि जो जख्मी होए ने उहनां दी की गलती सी, कि दोवां परिवारां दे आपस दे विच किस दी गलती दे करके इह खूनी झड़प होई है। ਸਰ ਕਿੱਥੋਂ ਆਏ ਹੋ ਜੀ? ਚੌਂਕੀ ਪਿੰਡ। ਚੌਂਕੀ ਪਿੰਡ, ਚੌਂਕੀ ਪਿੰਡ ਕਿੱਥੇ ਪੈਂਦਾ? ਆਲਮਗੀਰ ਕੋਲ। ਆਲਮਗੀਰ ਕੋਲ। ਅਤੇ ਸਰ ਹੋਇਆ ਕੀ ਹੈ? ਪਾਣੀ ਦਾ ਰੌਲਾ। ਪਾਣੀ ਦਾ ਕੀ ਰੌਲਾ? ਰੌਲਾ ਕੀ, ਉਨੀ ਵਾਰੀ ਉਹਨਾਂ ਦੀ ਉਨੀ ਆਪਣੀਆਂ, ਹੋਰ ਤਾਂ ਕੋਈ ਖਾਸ ਗੱਲ ਨਹੀਂ ਹੈ। ਅੱਜ ਉਹਨਾਂ ਨੂੰ ਲੈ ਕੇ ਕਹਿੰਦੇ ਗੋਲੀਆਂ ਚੱਲੀਆਂ। ਉਹਨਾਂ ਨੇ ਚਲਾਈਆਂ ਨੇ, ਆਪਾਂ ਤਾਂ ਕੋਈ ਆਪਣੇ ਕੋਲ ਤਾਂ ਯਾਰ ਹੀ ਹੈ ਨਹੀਂ ਗਾ ਕੋਈ। ਅੱਛਾ, ਚੱਲੀਆਂ ਉਹਨਾਂ ਨੇ ਚਲਾਈਆਂ ਨੇ। ਤੁਹਾਡੇ ਲੱਗੀਆਂ? ਤੁਹਾਡੇ ਲੱਗੀਆਂ? ਹਾਂ ਲੱਗੀਆਂ। ਅੰਦਰ ਇੱਕ ਹੋਰ ਬੰਦਾ ਤੁਹਾਡਾ ਦਾਖਲ ਹੈ, ਉਹਦੇ ਵੀ? ਮੇਰਾ ਭਤੀਜਾ। ਉਹਦੇ ਕੀ ਨਾਮ ਆ? ਕਰਮਜੋਤ। ਉਹਨੂੰ ਹੋਇਆ ਕੀ ਹੈ? ਪੱਟ ਦੀ ਗੋਲੀ ਲੱਗੀ ਹੈ। ਅੱਛਾ, ਪੱਟ 'ਚ ਗੋਲੀ ਲੱਗੀ ਹੈ। ਠੀਕ ਹੈ। ਪਹਿਲਾਂ ਵੀ ਕਦੇ ਇੱਦਾਂ ਦੀ ਲੜਾਈ ਝਗੜਾ ਹੋਇਆ? ਇਹ ਤਾਂ ਘਰਾਂ 'ਚ ਚੱਲਦੇ ਹੀ ਰਹਿੰਦੇ ਆ। ਪਹਿਲਾਂ ਇੱਡਾ ਨਹੀਂ ਸੀ ਗੱਲ, ਮਾੜਾ ਮੋਟਾ ਕਿਉਂਕਿ ਐਵੇਂ। ਅੱਜ ਹੁਣ ਉਹਨਾਂ ਨੇ ਬਦਮਾਸ਼ੀ ਜ਼ਿਆਦਾ ਕਰੀ ਆ। ਕਿੱਥੇ? ਚੌਕੀ ਪੰਡੀ ਆ। ਬਦਮਾਸ਼ੀ ਜ਼ਿਆਦਾ ਹੀ ਕਰੀ ਆ ਉਹਨਾਂ ਨੇ। ਭਾਜੀ ਕੀ ਨਾਮ ਹੈ ਤੁਹਾਡਾ? ਦਵਿੰਦਰ ਸਿੰਘ। ਦਵਿੰਦਰ ਸਿੰਘ ਜੀ, ਕਿੱਥੋਂ ਆਏ ਤੁਸੀਂ? ਚੌਪਕੀ ਤੋਂ। ਅੱਛਾ, ਅਤੇ ਕੀ ਹੋਇਆ ਕੀ ਅੱਜ? ਹੋਇਆ ਜੀ, ਮੈਂ ਹੀ ਉੱਥੇ ਸੀਗਾ, ਪਾਣੀ ਲਵਾਉਂਦਾ ਸੀ ਆਪਣੇ ਚਾਚੇ ਨਾਲ, ਅਤੇ ਪਾਣੀ ਲਵਾਉਂਦਾ ਸੀਗਾ। ਅੱਛਾ ਜੀ। ਅੱਛਾ ਅੱਛਾ ਅੱਛਾ। ਅਤੇ ਲਵਾਉਂਦਾ ਅਤੇ ਉਹ ਆਏ ਨੇਗੇ ਟਰੈਕਟਰ 'ਤੇ, ਆ ਡਾਂਗਾ ਲੈ ਕੇ ਆਏ, ਉਹਦੀ ਵੀ ਵੀਡੀਓ ਪਈ ਆਪਣੇ ਕੋਲ ਸਾਰੇ ਜਾਣੇ। ਪਹਿਲਾਂ ਤਾਂ ਮੇਰੀ ਢੂਹੀ 'ਚ ਡਾਂਗ ਮਾਰੀ ਇਹਨਾਂ ਨੇ। ਅੱਛਾ ਜੀ। ਮੈਂ ਜਾਂ ਮਗਰ ਨੂੰ ਹੋ ਗਿਆ। ਅੱਛਾ। ਅਤੇ ਫਿਰ ਸਾਰਿਆਂ ਨੇ ਉਹ ਕੀਤਾ, ਇਹ ਵੀ ਆ ਗਏ ਸੀਗੇ ਡੈਡੀ ਹੁਣੀ ਵੀ ਡਾਂਗਾ ਮਾਰਨ ਲੱਗੇ। ਕਿੰਨੇ ਕੁ ਜਾਣਿਆਂ ਨੇ ਤੁਹਾਡੇ 'ਤੇ ਹਮਲਾ ਕੀਤਾ? ਉਹ ਸੀਗੇ ਪੰਜ ਜਾਣੇ ਜੀ। ਪੰਜੋ ਤੁਹਾਡੇ ਰਿਸ਼ਤੇਦਾਰ? ਹਾਂਜੀ, ਆਪਣੇ ਘਰਾਂ 'ਚੋਂ ਹੀ ਨੇਗੇ। ਅੱਛਾ। ਤਾਏ ਚਾਚੇ ਦੇ ਮੁੰਡੇ ਨੇਗੇ। ਉਹਨਾਂ ਕੋਲ ਹਥਿਆਰ ਕਿਹੜੇ ਕਿਹੜੇ ਸੀ? ਹਥਿਆਰ ਗੰਡਾਸੇ ਸੀਗੇ, ਵੀਡੀਓ ਆ, ਇੱਕ ਪਿਸਟਲ ਸੀ ਉਹਨਾਂ ਕੋਲ, ਅਤੇ ਦੋ ਫਾਇਰ ਕੀਤੇ ਆ, ਇੱਕ ਫਾਇਰ ਡੈਡੀ 'ਤੇ ਲੱਗਿਆ, ਇੱਕ ਮੇਰੇ ਬ੍ਰਦਰ 'ਤੇ ਲੱਗਿਆ ਵਾ ਪੱਟ 'ਚ। ਕਿੱਥੇ ਲੱਗਾ? ਪੱਟ 'ਚ, ਇਹਨਾਂ ਦੇ ਬਾਂਧ ਲੱਗਿਆ ਹੋਇਆ। ਅਤੇ ਫਿਰ ਉਹ ਫਾਇਰ ਕਰਕੇ ਭੱਜ ਗਏ ਇੱਧਰੋਂ। ਇਹਨਾਂ ਨੂੰ ਅਸੀਂ ਪਹਿਲਾਂ ਉੱਥੇ ਲੈ ਗਏ ਡੇਲੋਂ, ਡੇਲੋਂ ਆਪਣੇ ਸਿਵਲ ਦੇ ਥਾਣੇ ਨਾਲ, ਫਿਰ ਉਹਨਾਂ ਨੇ ਇੱਥੇ ਭੇਜਿਆ। ਹੁਣ
ਕੀ ਮੰਗ ਕਰਦੇ ਹੋ? ਮੰਗ ਜੀ, ਜੇ ਸਾਡਾ ਬੰਦਾ ਦੇ ਕਿਤੇ ਥੋਂ ਟਿਕਾਣੇ ਵੱਜਦੀ ਸਾਡਾ ਬੰਦਾ ਮੰਨ ਜਾਂਦਾ। ਮੰਗ ਇਹੀ ਆ ਵੀ ਬਸ ਜਾਨਲੇਵਾ ਹਮਲਾ ਕੀਤਾ ਸੀ ਉਹਨਾਂ ਨੇ, ਜਾਨਲੇਵਾ ਹਮਲਾ ਕੀਤਾ ਸੀਗਾ, ਮਾਰਨ ਨੂੰ ਹੀ ਆਏ ਸੀ ਉਹ, ਸਿੱਧੀਆਂ ਗੋਲੀਆਂ ਮਾਰੀਆਂ ਉਹਨਾਂ ਨੇ। ਉਹਦਾ ਸਾਡੇ ਬੰਦਿਆਂ ਦੇ ਬਚਾਅ ਹੋ ਗਿਆ, ਝੁੱਕ ਝੁੱਕ ਗਏ ਪੱਟਾਂ ਪੁੱਟਾਂ 'ਚ ਵੱਜ ਗਈਆਂ। ਨਰਮਲ ਸਿੰਘ, ਬੇਅੰਤ ਸਿੰਘ, ਸੁਖਦੇਵ ਸਿੰਘ, ਬਲਦੇਵ ਸਿੰਘ, ਤੁਹਾਡੇ ਰਿਸ਼ਤੇਦਾਰ ਆ ਸਾਰੇ, ਚਾਚੇ ਦੇ ਮੁੰਡੇ ਆ ਜੀ ਸਾਡੇ। ਅੱਛਾ, ਧੱਕੇ ਸ਼ਾਹੀ ਪਾਣੀ ਦੇ ਉਹਨੂੰ ਲਿਆਦੀ ਹੋਈ ਆ। ਹਾਂਜੀ। ਅਤੇ ਫਿਰ ਇਹ ਕਿਹੜੇ ਕਿਹੜੇ ਹਥਿਆਰ ਵਰਤੇ ਗਏ ਇਹਦੇ 'ਚ? ਹਥਿਆਰ ਤਾਂ ਪਤਾ ਨਹੀਂ ਆਪਾਂ ਨੂੰ, ਤਾਂ ਮੇਰੇ ਤਾਂ ਸਿਰ 'ਚ ਮਾਰਿਆ ਸੀ ਸਰ, ਇੰਨਾ ਪਤਾ ਹੋਣਾ, ਗੜਾਛੇ ਮਾਰੇ ਉਹਨਾਂ ਨੇ। ਅੱਛਾ, ਉਹਨਾਂ ਨੇ ਫਾਇਰ ਵੀ ਚਲਾਇਆ ਉੱਧਰੋਂ, ਗੋਲੀ ਗੋਲੀ ਵੀ ਚੱਲੀ ਆ। ਹਾਂ, ਉੱਧਰੋਂ ਚੱਲੀ ਆ ਉਹਨਾਂ ਕੰਨੀ, ਉਹਨਾਂ ਦੇ ਆਪਦੇ ਬੰਦਿਆਂ ਦੀ ਲੱਗੀ ਆ। ਅੱਛਾ ਜੀ, ਸਾਡੇ ਤਾਂ ਵੱਜੀ ਆ ਜੀ, ਪਾਸੇ ਹਟ ਗਏ, ਸਾਡਾ ਬੰਦਾ ਡਿੱਗ ਪਿਆ ਵੀਰੇ ਜਮਾਈ। ਅੱਛਾ ਜੀ, ਤੁਹਾਡੇ ਕਿੰਨੇ ਬੰਦੇ ਟੁੱਟ ਤਾਇਲ ਹੋਏ ਟੋਟਲ? ਮੈਂ ਤੇ ਮੇਰਾ ਭਰਾ ਜੀ, ਇੱਕ ਮੇਰਾ ਪਿਓ। ਅੱਛਾ, ਤਿੰਨ ਬੰਦੇ ਸੱਟ ਲੱਗੀ। ਹੋਰ ਆਹਦੇ ਇੱਥੇ ਮਾਰਿਆ, ਇੱਥੇ ਗੜਾਛਾ ਮਾਰਿਆ, ਇੱਥੇ ਮਾਰਿਆ। ਠੀਕ ਹੈ ਜੀ। ਪਹਿਲਾਂ ਟ੍ਰੀਟਮੈਂਟ ਕਿੱਥੋਂ ਕਰਾ ਕੇ ਆਏ ਤੁਸੀਂ? ਟ੍ਰੀਟਮੈਂਟ ਡੇਲੋ ਜੀ। ਅੱਛਾ, ਡੇਲੋ ਸਿਵਲ 'ਚ? ਹਾਂਜੀ। ਅੱਛਾ, ਫਿਰ ਉਹਨਾਂ ਨੇ ਇੱਧਰ ਰੈਫਰ ਦਿੱਤਾ ਇੱਥੇ। ਏ ਟੂ ਜ਼ੈਡ ਸਮੱਸਿਆਵਾਂ ਦਾ ਸਮਾਧਾਨ, ਵਰਲਡ ਫੇਮਸ ਤੇ ਤੰਤਰ ਮੰਤਰ ਦੇ ਮਾਹਿਰ ਬਾਬਾ ਕਬੀਰ ਜੀ। ਕਾਲ ਜਾਂ ਵਟਸਐਪ 9667368628। ਕਿਸੇ ਵੀ ਤਰ੍ਹਾਂ ਦਾ ਹੋਵੇ ਕੰਮ, 11 ਘੰਟਿਆਂ 'ਚ ਫਟਾਫਟ 101% ਸਮਾਧਾਨ। ਕਾਲੇ ਇਲਮ ਦੀ ਘਾਟ ਸਾਡੇ ਕੋਲ, ਪਤੀ ਪਤਨੀ ਅਤੇ ਪ੍ਰੇਮੀ ਪ੍ਰੇਮਿਕਾ ਵਸ 'ਚ ਕਰਵਾਓ। ਕੀਤਾ ਕਰਾਇਆ ਜਾਦੂ ਟੂਣਾ, ਮਨ ਚਾਹਿਆ ਪਿਆਰ, ਵਸ਼ੀਕਰਨ, ਮੁੱਠਕਰਨੀ ਕਰਵਾਓ ਜਾਂ ਤੁੜਵਾਓ। ਨੌਕਰੀ ਕਾਰੋਬਾਰ 'ਚ ਰੁਕਾਵਟਾਂ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਘਰ 'ਚ ਖੂਨ ਦੇ ਛਿੱਟੇ ਆਉਣੇ, ਬੱਚਿਆਂ ਦਾ ਪੜ੍ਹਾਈ 'ਚ ਮਨ ਨਾ ਲੱਗਣਾ। ਨੋਟ, ਪ੍ਰੇਮੀ ਪ੍ਰੇਮਿਕਾ ਦਾ 100% ਵਸ਼ੀਕਰਨ ਕਰਾਓ। ਘਰ ਬੈਠੇ ਹਰ ਸਮੱਸਿਆ ਦਾ ਸਮਾਧਾਨ ਸਿਰਫ 11 ਘੰਟਿਆਂ 'ਚ। ਕਾਲ ਜਾਂ ਫਿਰ ਵਟਸਐਪ 9667368628।